Dear students, ਅੱਜ ਆਪਾਂ ਗੱਲ ਕਰਾਂਗੇ ਸਿੰਗਲੀ ਰੀਇਨਫੋਰਸ ਬੀਮ ਦੇ ਡਿਜ਼ਾਈਨ ਦੀ। ਆਰਸੀਸੀ ਦਾ ਜਿਹੜਾ ਇੱਕ ਅਹਿਮ ਪਾਰਟ ਹੈ ਰੀਇਨਫੋਰਸਡ ਸੀਮੈਂਟ ਕੰਕਰੀਟ ਦਾ। ਸਿੰਗਲੀ ਰੀਇਨਫੋਰਸ ਬੀਮ ਨੂੰ ਕਿਵੇਂ ਡਿਜ਼ਾਈਨ ਕੀਤਾ ਜਾਂਦਾ ਹੈ, ਕੀ ਉਹਦੇ ਥਿਊਰੀ ਪਾਰਟਸ ਨੇ, ਉਹਨਾਂ ਨੂੰ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਟਾਈਪਸ ਆਫ ਰੀਇਨਫੋਰਸਡ ਕੰਕਰੀਟ ਬੀਮਸ। ਸਭ ਤੋਂ ਪਹਿਲਾਂ ਰੀਇਨਫੋਰਸ ਕੀ ਹੈ? ਰੀਇਨਫੋਰਸ ਮੀਨਸ ਕਿ ਜਦੋਂ ਕੰਕਰੀਟ ਬੀਮ ਦੇ ਵਿੱਚ ਕਿਸੇ ਚੀਜ਼ ਨੂੰ ਰੀਇਨਫੋਰਸ ਕੀਤਾ ਜਾਂਦਾ, ਜਿਵੇਂ ਸਟੀਲ ਨੂੰ ਰੀਇਨਫੋਰਸ ਕੀਤਾ ਜਾਂਦਾ, ਜਿਹਨੂੰ ਸਰੀਆ ਕਹਿੰਦੇ ਹੋ। ਸੋ ਉਹ ਤਿੰਨ ਤਰ੍ਹਾਂ ਦੇ ਹੁੰਦੇ ਨੇ ਸਿੰਗਲੀ ਰੀਇਨਫੋਰਸ ਬੀਮ, ਜਿਨ੍ਹਾਂ ਦੇ ਵਿੱਚ ਰੀਇਨਫੋਰਸਮੈਂਟ ਕੱਲੀ ਤੇ ਕੱਲੀ ਟੈਂਸ਼ਨ ਸਾਈਡ ਪਾਈ ਜਾਂਦੀ ਹੈ। ਡਬਲੀ ਰੀਇਨਫੋਰਸ ਬੀਮ, ਜਿਨ੍ਹਾਂ 'ਚ ਰੀਇਨਫੋਰਸਮੈਂਟ ਦੋਨੋਂ ਸਾਈਡ ਟੈਂਸ਼ਨ ਤੇ ਕੰਪਰੈਸ਼ਨ ਜ਼ੋਨ ਦੋਨਾਂ 'ਚ ਪਾਈ ਜਾਂਦੀ ਹੈ। ਸਿੰਗਲੀ ਔਰ ਡਬਲੀ ਰੀਇਨਫੋਰਸ ਫਲੈਂਟ ਬੀਮਸ, ਜਿਹੜੇ ਟੀ ਤੇ ਐਲ ਸ਼ੇਪ ਦੇ ਬੀਮਸ ਨੇ, ਉਹਨਾਂ ਨੂੰ ਜਿਹੜੇ ਫਲੈਂਸਡ ਬੀਮਸ ਕਿਹਾ ਜਾਂਦਾ ਹੈ। ਸਾਡਾ ਕੰਸਰਨ ਸਿਰਫ ਸਿੰਗਲੀ ਰੀਇਨਫੋਰਸ ਬੀਮ ਤੱਕ ਹੈ, ਕਿਉਂਕਿ ਸਿੰਗਲੀ ਰੀਇਨਫੋਰਸ ਬੀਮ ਹੀ ਤੁਹਾਡੇ ਜਿਹੜਾ ਸਿਲੇਬਸ ਦਾ ਪਾਰਟ ਨੇ। ਆ ਬੀਮ ਵਿਚ ਰਿਲਾਈਜ਼ ਓਨਲੀ ਔਨ ਰੀਇਨਫੋਰਸਮੈਂਟ ਪਲੇਸਡ ਨੀਅਰ ਦਾ ਟੈਂਸ਼ਨ ਫੇਸ, ਜਿੱਥੇ ਸਿਰਫ ਟੈਂਸ਼ਨ ਫੇਸ ਤੇ ਰੀਇਨਫੋਰਸਮੈਂਟ ਪਾਈ ਜਾਂਦੀ ਆ, ਉਹਨੂੰ ਸਿੰਗਲੀ ਰੀਇਨਫੋਰਸ ਬੀਮ ਕਿਹਾ ਜਾਂਦਾ ਹੈ। ਕਿਉਂਕਿ ਟੈਂਸ਼ਨ ਜਿਹੜੀ ਹੈ ਡਿਊ ਟੂ ਬੈਂਡਿੰਗ ਇਜ਼ ਕੈਰੀਡ ਬਾय ਦ ਰੀਇਨਫੋਰਸਮੈਂਟ ਵਾਈਲ ਦ ਕੰਪਰੈਸ਼ਨ ਇਜ਼ ਟੇਕਨ ਬਾय ਦ ਕੰਕਰੀਟ। ਕਿਉਂਕਿ ਕੰਕਰੀਟ ਬਹੁਤ ਹੀ ਜ਼ਿਆਦਾ ਜਿਹੜਾ ਗਾ ਕੰਪਰੈਸ਼ਨ ਫੋਰਸ ਨੂੰ ਲੈ ਸਕਦਾ, ਪਰ ਇਟ ਇਜ਼ ਵੈਰੀ ਵੀਕ ਇਨ ਟੈਂਸ਼ਨ। ਸੋ ਟੈਂਸ਼ਨ ਜਿਹੜੀ ਹੈ, ਪਰ ਜਿਹੜਾ ਸਟੀਲ ਆ ਉਹ ਟੈਂਸ਼ਨ ਤੇ ਕੰਪਰੈਸ਼ਨ ਦੋਨੋਂ ਨੂੰ ਵੀ ਬੜੀ ਈਜ਼ੀਲੀ ਲੈ ਲੈਂਦਾ। ਸੋ ਸਿੰਗਲੀ ਰੀਇਨਫੋਰਸਡ ਸਿੰਪਲੀ ਸਪੋਰਟਡ ਬੀਮਸ ਰੀਇਨਫੋਰਸਮੈਂਟ ਸਟੀਲ ਬਾਰਸ ਨੇ, ਜਿਹੜੀਆਂ ਉਹ ਥੱਲੇ ਵਾਲੇ ਪਾਸੇ ਪਾਈਆਂ ਜਾਂਦੀਆਂ, ਕੈਂਟੀਲੀਵਰ ਦੇ ਉੱਪਰ ਵਾਲੇ ਪਾਸੇ ਪਾਈਆਂ ਜਾਂਦੀਆਂ। ਇਹ ਇੱਕ ਕ੍ਰੋਸ ਸੈਕਸ਼ਨ ਹੈ, ਜਿਹਦੇ ਵਿੱਚ ਇਹ ਦੇਖੋ ਕਿ ਜਿਹੜਾ ਕ੍ਰੋਸ ਸੈਕਸ਼ਨ ਦਿੱਤਾ ਸਿੰਗਲੀ ਰੀਇਨਫੋਰਸਡ ਬੀਮ ਦਾ, ਸਿੰਪਲੀ ਸਪੋਰਟਡ ਬੀਮ ਦਾ, ਜਿਹੜੀਆਂ ਨੰਬਰ ਆਫ ਬਾਰ ਸਟੀਲ ਬਾਰਸ ਨੇ ਉਹ ਥੱਲੇ ਵਾਲੇ ਪਾਸੇ ਪਾਈਆਂ ਹੋਈਆਂ ਨੇ। ਡੀ ਇਜ਼ ਦਾ ਇਫੈਕਟਿਵ ਡੈਪਥ ਆਫ ਦਾ ਬੀਮ, ਬੀ ਇਜ਼ ਦਾ ਬਿਡਥ ਆਫ ਦਾ ਬੀਮ, ਐਕਸ ਇਜ਼ ਦਾ ਡੈਪਥ ਆਫ ਨਿਊਟਰਲ ਐਕਸਿਸ। ਇਹ ਸਟ੍ਰੇਨ ਡਾਇਗਰਾਮ ਹੈ ਕਿ ਸਟ੍ਰੇਨਸ ਕਿੱਦਾਂ ਦੀਆਂ ਪ੍ਰੋਡਿਊਸ ਹੋਣਗੀਆਂ ਉਹਦੇ ਵਿੱਚ, ਤੇ ਇਹ ਜਿਹੜਾ ਹੈਗਾ ਸਟ੍ਰੈਸ ਡਾਇਗਰਾਮ ਕਿ ਸਟ੍ਰੈਸਿਸ ਕਿੱਦਾਂ ਪ੍ਰੋਡਿਊਸ ਹੋਣਗੀਆਂ। ਕੰਪਰੈਸਿਵ ਸਟ੍ਰੈਸਿਸ ਉੱਪਰਲੇ ਪੋਰਸ਼ਨ ਦੇ ਵਿੱਚ ਨੇ, ਟੈਂਸਾਈਲ ਸਟ੍ਰੈਸਿਸ ਜਿਹੜੀਆਂ ਥੱਲੇ ਵਾਲੇ ਪੋਰਸ਼ਨ 'ਚ ਨੇ, ਤੇ ਜਿਹੜੀਆਂ ਕੰਪਰੈਸਿਵ ਸਟ੍ਰੈਸ ਤੇ ਟੈਂਸਾਈਲ ਸਟ੍ਰੈਸਿਸ ਦਾ ਲਾਈਨ ਆਫ ਐਕਸ਼ਨ ਦਾ ਡਿਸਟੈਂਸ ਆ, ਉਹਨੂੰ ਲੀਵਰ ਆਰਮ ਕਿਹਾ ਜਾਂਦਾ ਹੈ। ਜੇ ਹੁਣ ਆਪਾਂ ਇਸ ਤੋਂ ਅੱਗੇ ਵਾਲਾ ਡਿਸਕਸ ਕਰਾਂਗੇ ਕਿ ਡਿਫਰੈਂਟ ਮੈਥਡਸ ਆਫ ਡਿਜ਼ਾਈਨ ਆਫ ਕੰਕਰੀਟ। ਵਰਕਿੰਗ ਸਟ੍ਰੈਸ ਮੈਥਡ ਆ ਜਿਹੜਾ ਸਾਡਾ ਟ੍ਰੈਡੀਸ਼ਨਲ ਮੈਥਡ ਹੈ। ਲਿਮਿਟ ਸਟੇਟ ਮੈਥਡ ਆ ਜਿਹਦੇ ਤੇ ਅੱਜ ਕੱਲ੍ਹ ਡਿਜ਼ਾਈਨ ਹੋ ਰਿਹਾ। ਅਲਟੀਮੇਟ ਲੋਡ ਮੈਥਡ ਹੈ ਜਿਹੜਾ ਥੋੜਾ ਐਡਵਾਂਸ ਮੈਥਡ ਹੈ, ਤੇ ਪ੍ਰੋਬੈਬਿਲਿਸਟਿਕ ਮੈਥਡ ਆਫ ਡਿਜ਼ਾਈਨ ਜਿਹੜਾ ਅੱਗੇ ਫਿਊਚਰ ਦੇ ਵਿੱਚ ਯੂਜ਼ ਹੋਣਾ ਹੈ, ਤੇ ਜਿਹਦੇ ਉੱਤੇ ਹੁਣ ਕਾਫੀ ਜ਼ਿਆਦਾ ਕੰਮ ਹੋ ਰਿਹਾ। ਪਰ ਸਾਡਾ ਜਿਹੜਾ ਸਿਲੇਬਸ ਦਾ ਪਾਰਟ ਹੈ ਦੈਟ ਇਜ਼ ਲਿਮਿਟਿੰਗ ਸਟੇਟ ਮੈਥਡ। ਲਿਮਿਟ ਸਟੇਟ ਮੈਥਡ ਆਫ ਡਿਜ਼ਾਈਨ ਇਹ ਹੈ ਕਿ ਇਹਦੇ ਵਿੱਚ ਅਸੀਂ ਬੀਮਸ ਨੂੰ ਜਾਂ ਕਿਸੇ ਵੀ ਚੀਜ਼ ਨੂੰ, ਕੰਕਰੀਟ ਸਟਰਕਚਰ ਨੂੰ ਇਸ ਤਰੀਕੇ ਨਾਲ ਡਿਜ਼ਾਈਨ ਕਰਦੇ ਹਾਂ ਕਿ ਉਹਦੇ ਪੂਰੀ ਲਾਈਫ ਟਾਈਮ ਦੇ ਵਿੱਚ ਉਹ ਕਿਤੇ ਵੀ ਫੇਲ ਨਾ ਹੋਵੇ। A structure which appropriate degree of reliability should be able to withstand safely all loads that are liable to act on its through its life। ਉਹਨਾਂ ਸਾਰਿਆਂ ਦੀ ਜਿਹੜੀਆਂ ਨੇ ਕੰਸੀਡਰ ਕਰਕੇ ਅਸੀਂ ਜਿਹੜਾ ਗਾ ਡਿਜ਼ਾਈਨ ਕੀਤਾ ਜਾਂਦਾ। It should also be able to maintain the required structural integrity during and after accidents such as ਕੋਈ fires ਹੋ ਜਾਣ, explosions ਹੋ ਜਾਣ, local failure ਹੋ ਜੇ, ਉਸ ਨੂੰ ਧਿਆਨ 'ਚ ਰੱਖ ਕੇ ਡਿਜ਼ਾਈਨ ਕੀਤਾ ਜਾਂਦਾ। ਲਿਮਿਟ ਸਟੇਟ ਦੀਆਂ ਜਿਹੜੀਆਂ ਕਿਹੜੀਆਂ ਸਟੇਟਸ ਨੇ ਉਹਨਾਂ ਨੂੰ ਅਸੀਂ ਡਿਸਕਸ ਕਰਦੇ ਹਾਂ। ਫਲੈਕਚਰਲ ਮੀਨਸ ਟੈਂਸ਼ਨ, ਕੰਪਰੈਸ਼ਨ, ਸ਼ੀਅਰ, ਟੋਰਸ਼ਨ। ਇਹਨਾਂ ਸਾਰੀਆਂ ਲਿਮਿਟਸ ਨੂੰ ਅਸੀਂ ਜਿਹੜੀਆਂ ਲਿਮਿਟ ਸਟੇਟ ਆਫ ਕੋਲੈਪਸ ਨੇ, ਇਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਡਿਜ਼ਾਈਨ ਕਰਦੇ ਹਾਂ। ਰੀਇਨਫੋਰਸਮੈਂਟ ਇਹਨਾਂ ਸਿੰਪਲੀ ਸਪੋਰਟਡ ਬੀਮ ਜਿਹੜੀਆਂ ਨੇ ਉਹ ਇਸ ਤਰੀਕੇ ਨਾਲ ਹੁੰਦੀਆਂ ਨੇ। ਦੇਖੋ ਕਿ ਆਹ ਸਟੀਲ ਵਾਰਸ ਪਾਈਆਂ ਹੋਈਆਂ ਨੇ, ਸਰੀਆ ਜਿਹਨੂੰ ਤੁਸੀਂ ਕਹਿੰਦੇ ਹੋ, ਇਸ ਟੈਂਸ਼ਨ ਪੋਰਸ਼ਨ 'ਚ ਪਾਇਆ ਹੋਇਆ, ਕਿਉਂਕਿ ਜਦੋਂ ਸਿੰਪਲੀ ਸਪੋਰਟਡ ਬੀਮ ਆ ਦੋ ਸਪੋਰਟਸ ਦੇ ਉੱਤੇ, ਉੱਤੋਂ ਅਸੀਂ ਲੋਡ ਲਾਵਾਂਗੇ, ਉੱਪਰਲੇ ਪਾਸੇ ਕੰਪਰੈਸ਼ਨ ਆਊਗਾ, ਥੱਲੇ ਵਾਲੇ ਪਾਸੇ ਟੈਂਸ਼ਨ ਹੋਊਗਾ। ਇਹਦਾ ਕ੍ਰੋਸ ਸੈਕਸ਼ਨ ਆ ਬੀਮ ਦਾ, ਉਹਦੇ ਵਿੱਚ ਆ ਸਟੀਲ ਬਾਰਸ ਦਿਖ ਰਹੀਆਂ ਨੇ ਸਾਨੂੰ, ਜਿਹੜੀਆਂ ਪ੍ਰੋਵਾਈਡ ਕੀਤੀਆਂ ਹੋਈਆਂ ਨੇ। ਇਸ ਤੋਂ ਅਗਲਾ ਜਿਹੜਾ ਅਸੀਂ ਡਿਸਕਸ ਕਰਾਂਗੇ ਇਹ ਕੈਂਟੀਲੀਵਰ ਦਾ, ਕਿ ਰੀਇਨਫੋਰਸਮੈਂਟ ਆਫ ਅ ਕੈਂਟੀਲੀਵਰ ਬੀਮ। ਕੈਂਟੀਲੀਵਰ ਬੀਮ ਦੇ ਵਿੱਚ ਕਿਉਂਕਿ ਜਦੋਂ ਉੱਤੋਂ ਲੋਡ ਪਊਗਾ ਇਸ ਜਗ੍ਹਾ ਤੋਂ, ਉੱਪਰ ਵਾਲੇ ਪੋਰਸ਼ਨ 'ਚ ਟੈਂਸ਼ਨ ਹੋਊਗੀ ਤੇ ਥੱਲੇ ਵਾਲੇ ਪੋਰਸ਼ਨ 'ਚ ਕੰਪਰੈਸ਼ਨ। ਪਰ ਸਟੀਲ ਅਸੀਂ ਕਿੱਥੇ ਪ੍ਰੋਵਾਈਡ ਕਰਨਾ? ਸਿਰਫ ਟੈਂਸਾਈਲ ਜ਼ੋਨ ਦੇ ਵਿੱਚ। ਦੈਟਸ ਬਾਏ ਸਟੀਲ ਜਿਹੜਾ ਪ੍ਰੋਵਾਈਡ ਕੀਤਾ ਹੋਇਆ ਉੱਪਰਲੇ ਪਾਸੇ ਪ੍ਰੋਵਾਈਡ ਕੀਤਾ ਹੋਇਆ। ਇਹ ਸਟ੍ਰੈਸ ਸਟ੍ਰੇਨ ਕਰਵ ਆ ਫॉर ਕੰਕਰੀਟ, ਤੇ ਇਹ ਸਟ੍ਰੈਸ ਸਟ੍ਰੇਨ ਕਰਵ ਹੈ ਫॉर ਸਟੀਲ। ਸਟੀਲ ਦੇ ਲਈ ਸਟ੍ਰੈਸ ਸਟ੍ਰੇਨ ਕਰਵ ਇਦਾਂ ਦੀ ਹੋਊਗੀ। ਸਟ੍ਰੈਸ ਬਲੌਕਸ ਪੈਰਾਮੀਟਰ ਨੇ। ਜੇ ਅਸੀਂ IS
456/2000 ਜਿਹੜਾ ਕੋਡ ਹੈ ਉਹਦੇ ਅਕੋਰਡਿੰਗ ਗੱਲ ਕਰੀਏ, ਉਹਦੇ ਵਿੱਚ ਜਿਹੜਾ ਜੇ ਸਟੀਲ ਰੀਇਨਫੋਰਸਮੈਂਟ ਥੱਲੇ ਵਾਲੇ ਪਾਸੇ ਕੀਤੀ ਹੋਈ ਹੈ। ਇਹ ਜਿਹੜਾ ਸਟ੍ਰੈਸ ਸਟ੍ਰੇਨ ਡਾਇਗਰਾਮ ਹੈ, ਇਹ ਸਟ੍ਰੈਸ ਡਾਇਗਰਾਮ ਹੈ। ਕੰਕਰੀਟ ਦੇ ਵਿੱਚ ਮੈਕਸਿਮਮ ਸਟ੍ਰੇਨ ਜਿਹੜੀ ਆ ਉਹ 0.0035 ਤੱਕ ਲਿਮਿਟ ਕੀਤੀ ਹੋਈ ਹੈ, ਤੇ ਜਿੱਥੇ ਲਾਈਨ ਆਫ ਐਕਸ਼ਨ ਆ ਉੱਥੇ 0.002 ਆ। ਸਿਮਿਲਰਲੀ ਸਟ੍ਰੈਸਿੰਗ ਜਿਹੜੀ ਸਟ੍ਰੇਨ ਇਨ ਸਟੀਲ ਆ ਉਹ ਇਸ ਫਾਰਮੂਲੇ ਨਾਲ ਕੋਡ ਦੇ ਵਿੱਚ ਗਿਵਨ ਹੈ। ਤੇ ਸਿਮਿਲਰਲੀ ਜਿਹੜੀਆਂ ਸਟ੍ਰੈਸਿਸ ਨੇ 0.46 FCK ਲਿਮਿਟ ਕੀਤੀ ਗਈ ਹੈ, ਵੇਅਰ FCK ਇਜ਼ ਦਾ effective stress in concrete. Similarly 0.87 FY, where FY is the effective stress in steel. ਇਸ ਦੇ ਨਾਲ ਰਿਲੇਸ਼ਨ ਡਿਵੈਲਪ ਹੋਇਆ, ਜੇ x ਡੈਪਥ ਆਫ ਦਾ ਨਿਊਟਰਲ ਐਕਸਿਸ ਹੈ, b ਬ੍ਰੈਡਥ ਆਫ ਦਾ ਸੈਕਸ਼ਨ ਹੈ, ਇਫੈਕਟਿਵ ਡੈਪਥ ਆਫ ਦਾ ਸੈਕਸ਼ਨ ਹੈ d, ਤਾਂ ਰਿਜ਼ਲਟੈਂਟ ਕੰਪਰੈਸ਼ਨ ਤੇ ਜਿਹੜੀ ਆ ਰਿਜ਼ਲਟੈਂਟ ਟੈਂਸ਼ਨ ਉਹਦੇ ਜਿਹੜੇ ਫਾਰਮੂਲੇ ਐਸ ਪਰ ਕੋਡ ਲਿਮਿਟਿੰਗ ਵੈਲਿਊਜ਼ ਇਸ ਤਰੀਕੇ ਨੇ 0.36 FCK B into x, where V is the width of the section, x is the depth of neutral axis। ਇਹ ਏਰੀਆ ਆ ਗਿਆ ਕੰਪਰੈਸ਼ਨ ਜ਼ੋਨ ਦਾ। ਜੇ ਅਸੀਂ ਏਰੀਆ ਆਫ ਸਟੀਲ ਦੀ ਗੱਲ ਕਰੀਏ ਤਾਂ ਉਹ ਇੱਥੋਂ ਸਾਨੂੰ ਏਰੀਆ ਆਫ ਸਟੀਲ ਮਿਲਦਾ। ਜੇ ਆਪਾਂ ਪਿੱਛੇ ਜਿਹੜੀ ਸਾਡੀ ਡਾਇਗਰਾਮ ਉਹਦੇ ਵਿੱਚ ਜਾਈਏ ਤਾਂ ਮੈਂ ਤੁਹਾਨੂੰ ਇੱਥੇ ਦੱਸਣਾ ਚਾਹਾਂਗਾ ਕਿ ਆਹ ਦੇਖੋ, ਆਹ ਜਿਹੜਾ ਪੋਰਸ਼ਨ ਉੱਪਰ ਵਾਲਾ ਨਿਊਟਰਲ ਐਕਸਿਸ ਤੋਂ ਉੱਪਰ ਵਾਲਾ, ਨਿਊਟਰਲ ਐਕਸਿਸ ਦੀ ਡੈਪਥ x ਹੈ, b ਹੈ, ਉੱਪਰ ਕੰਪਰੈਸ਼ਨ ਜ਼ੋਨ ਹੈ ਤੇ ਥੱਲੇ ਟੈਂਸਾਈਲ ਜ਼ੋਨ ਹੈ। ਟੈਂਸਾਈਲ ਰੀਇਨਫੋਰਸਮੈਂਟ ਕਿੱਥੇ ਹੈ? ਸਿਰਫ ਇੱਥੇ। ਸੋ ਉੱਥੋਂ ਅਸੀਂ ਸਿੱਧਾ AST ਲੈ ਲਿਆ। ਕੰਪਰੈਸ਼ਨ ਜ਼ੋਨ ਦਾ ਉੱਪਰ ਵਾਲਾ ਪਾਸਾ ਸਾਡੇ ਕੋਲ। ਹੁਣ ਅਸੀਂ ਇਸ ਤੋਂ ਅੱਗੇ ਇਹਨੂੰ ਜਦੋਂ ਡਿਸਕਸ ਕਰਦੇ ਹਾਂ, these are the moment of resistance with respect to concrete ਤੇ moment of resistance with respect to steel। ਇੱਥੇ ਜਿਹੜੀ ਤੁਸੀਂ ਨਵੀਂ ਚੀਜ਼ ਦੇਖ ਰਹੇ ਹੋ, that is lever arm। ਲੀਵਰ ਆਰਮ ਕੀ ਹੈ? ਲੀਵਰ ਆਰਮ ਇਜ਼ ਦਾ, ਜਦੋਂ ਅਸੀਂ ਲੀਵਰ ਆਰਮ ਨੂੰ ਡਿਸਕਸ ਕਰੀਏ, ਲੀਵਰ ਆਰਮ ਤਾਂ ਜਿਹੜੀ ਕੰਪਰੈਸਿਵ ਸਟ੍ਰੈਸ ਤੇ ਟੈਂਸਾਈਲ ਸਟ੍ਰੈਸ ਆ, ਉਹਨਾਂ ਦੋਨਾਂ ਦੇ ਜਿੱਥੇ ਲਾਈਨ ਆਫ ਐਕਸ਼ਨ ਆ ਉਹਨਾਂ ਦਾ ਡਿਫਰੈਂਸ, ਦੈਟ ਇਜ਼ ਕਾਲਡ ਅ ਲੀਵਰ ਆਰਮ। ਸੋ ਇਹਨੂੰ ਲੀਵਰ ਆਰਮ ਕਿਹਾ ਜਾਂਦਾ ਹੈ। ਤੋ ਜਿਹੜਾ ਲੀਵਰ ਆਰਮ ਦੇ ਨਾਲ ਜਿਹੜੀ ਸਾਡੀ ਹੈਗੀ, ਇਸ ਤਰੀਕੇ ਨਾਲ ਜਿਹੜੀਆਂ ਮੂਵਮੈਂਟ ਆਫ ਰੈਜ਼ਿਸਟੈਂਸ ਨੂੰ ਅਸੀਂ ਕੈਲਕੂਲੇਟ ਕਰ ਸਕਦੇ ਹਾਂ। ਮੈਕਸਿਮਮ ਡੈਪਥ ਆਫ ਨਿਊਟਰਲ ਐਕਸਿਸ, ਅਸੀਂ ਕ੍ਰਿਟੀਕਲ ਡੈਪਥ ਆਫ ਨਿਊਟਰਲ ਐਕਸਿਸ ਦੀ ਗੱਲ ਕੀਤੀ। ਹੁਣ ਮੈਕਸਿਮਮ ਡੈਪਥ ਨਿਊਟਰਲ ਐਕਸਿਸ ਦੀ, ਕਿਉਂਕਿ ਜਿਹੜਾ ਕੰਪਰੈਸ਼ਨ ਦੇ ਵਿੱਚ ਫੇਲੀਅਰ ਆਲਵੇਜ਼ ਬ੍ਰਿਟਲ ਫੇਲੀਅਰ ਹੁੰਦਾ, ਔਰ ਜਦੋਂ ਟੈਂਸਾਈਲ ਦੇ ਵਿੱਚ ਫੇਲੀਅਰ ਆ ਉਹ ਡਕਟਾਈਲ ਫੇਲੀਅਰ ਹੁੰਦਾ। ਸੋ ਅਸੀਂ ਜਿਹੜੀ ਲਿਮਿਟਿੰਗ ਵੈਲਿਊ ਆ ਉਹ ਇੱਥੋਂ ਕੱਢ ਲੈਂਦੇ ਹਾਂ ਦੋਨਾਂ ਨੂੰ। ਜੋ ਅਸੀਂ ਇਹਦੇ ਵਿੱਚ ਜਾਈਏ, ਜਿਹੜੀ ਅਸੀਂ ਪਹਿਲੀ ਡਾਇਗਰਾਮ ਡਿਸਕਸ ਕੀਤੀ ਸੀਗੀ, ਇਸ ਦੇ ਵਿੱਚ ਜਦੋਂ ਇਹਨਾਂ ਨੂੰ ਗੱਲ ਕਰਦੇ ਹਾਂ x/d, this one, ਇਹਦੇ ਨਾਲ ਜਿਹੜਾ ਫਾਰਮੂਲਾ ਹੈ ਇਹਦੀ ਜਿਹੜੀ ਹੈ, ਦੋਨਾਂ ਨੂੰ ਅਸੀਂ ਡਿਸਕਸ ਕਰਕੇ ਜਿਹੜਾ ਸਾਡੇ ਕੋਲ ਹੈ, ਤੇ ਉਹਦੇ ਵਿੱਚ ਅਸੀਂ ਸਾਡੇ ਕੋਲ x ਮੈਕਸਿਮਮ ਅਪਨ d ਮਾਈਨਸ x ਮੈਕਸਿਮਮ, ਉਸ ਤੋਂ ਅਸੀਂ ਰਿਲੇਸ਼ਨ ਡਿਵੈਲਪ ਕੀਤਾ ਜਿਹੜਾ ਕੋਡ ਦੇ ਵਿੱਚ ਵੀ ਦਿੱਤਾ ਹੋਇਆ। ਸੋ ਮੈਕਸਿਮਮ ਡੈਪਥ ਆਫ ਨਿਊਟਰਲ ਐਕਸਿਸ ਕਿੰਨੀ ਹੋ ਸਕਦੀ ਹੈ? ਜੇ ਸਾਡਾ ਜਿਸ ਤਰੀਕੇ ਨਾਲ FY ਗ੍ਰੇਡਸ ਆਫ ਜਿਹੜੇ ਸਟੀਲ ਨੇ ਉਹ ਚੇਂਜ ਹੁੰਦੇ ਰਹਿਣਗੇ। 250 ਗ੍ਰੇਡ ਆ ਮਾਈਲਡ ਸਟੀਲ ਜਿਹਨਾਂ ਨੂੰ ਕਹਿੰਦੇ ਆ, ਉਹਨਾਂ ਨਾਲ 0.53D, ਵੇਅਰ D ਇਜ਼ ਦਾ ਇਫੈਕਟਿਵ ਡੈਪਥ, ਤੇ ਜਿਹੜੇ ਹਾਇਰ ਗ੍ਰੇਡਸ ਨੇ 415 ਜਾਂ 500 ਗ੍ਰੇਡਸ, ਉਹਨਾਂ ਲਈ ਇਸ ਤਰੀਕੇ ਨਾਲ ਵੈਲਿਊਜ਼। ਇਹ ਸਾਰਾ ਕੋਡ ਦੇ ਵਿੱਚ ਇੱਕ ਟੇਬਲ ਦਿੱਤਾ ਹੋਇਆ ਜਿੱਥੇ ਤੁਸੀਂ ਦੇਖ ਸਕਦੇ ਹੋ। ਸਿਮਿਲਰਲੀ ਲਿਮਿਟਿੰਗ ਵੈਲਿਊ ਆਫ ਟੈਂਸ਼ਨ ਸਟੀਲ ਦੇ ਨਾਲ ਹੀ ਲਿਮਿਟਿੰਗ ਵੈਲਿਊ ਜਿਹੜੀਆਂ ਨੇ ਮੂਵਮੈਂਟ ਆਫ ਰੈਜ਼ਿਸਟੈਂਸ ਦੀਆਂ ਹੋਣਗੀਆਂ। ਜਿੱਦਾਂ ਕਿਉਂਕਿ ਸਿੰਸ ਦਾ ਮੂਵਮੈਂਟ ਜਿਹੜੀ ਮੈਕਸਿਮਮ ਡੈਪਥ ਆਫ ਨਿਊਟਰਲ ਐਕਸਿਸ ਇਜ਼ ਲਿਮਿਟਡ, ਦ ਮੈਕਸਿਮਮ ਵੈਲਿਊ ਆਫ ਮੂਵਮੈਂਟ ਰੈਜ਼ਿਸਟੈਂਸ ਇਜ਼ ਆਲਸੋ ਲਿਮਿਟਡ। ਉਹ ਕਿਹੜੀਆਂ ਨੇ? ਜੇ ਵਿਦ ਰਿਸਪੈਕਟ ਟੂ ਕੰਕਰੀਟ ਕਰਾਂਗੇ ਤਾਂ 0.36 FCK, where FCK is the effective stress in concrete, B into Z compressive area। Similarly ਜਦੋਂ ਅਸੀਂ ਸਟੀਲ ਦੀ ਗੱਲ ਕਰਾਂਗੇ 0.87 FCK FY and AST, where FY is the effective stress in steel ਤੇ AST area of steel। ਜਦੋਂ ਅਸੀਂ ਡਿਜ਼ਾਈਨ ਕਰਦੇ ਹਾਂ ਕੁਝ ਅਜੰਪਸ਼ਨਸ ਕਰਨੀਆਂ ਪੈਂਦੀਆਂ ਨੇ। ਉਹ ਜੰਕਸ਼ਨਸ ਕੀ ਨੇ? ਪਲੇਨ ਸੈਕਸ਼ਨ ਰਿਮੇਨਸ ਪਲੇਨ ਇਨ ਬੈਂਡਿੰਗ ਅਪ ਟੂ ਦਾ ਪੁਆਇੰਟ ਆਫ ਫੇਲਿਅਰ। ਅਲਟੀਮੇਟ ਲਿਮਿਟ ਸਟੇਟ ਆਫ ਬੈਂਡਿੰਗ ਫੇਲਿਅਰ ਇਜ਼ ਅਸਿਊਮਡ ਟੂ ਹੈਵ ਬੀਨ reached when the strain in the concrete is extreme, bending compression fiber reaches 0.035, ਜਿੱਦਾਂ ਪਹਿਲਾਂ ਆਪਾਂ ਡਿਸਕਸ ਕੀਤਾ। ਇਹ ਜਿਹੜੀਆਂ ਜੰਕਸ਼ਨਸ ਨੇ, 5 ਜੰਕਸ਼ਨਸ ਆਰ देयर।
The tensile strength of the concrete is neglected क्योंकि as the tension is assumed to be cracked up to the neutral axis, the stress in steel will be correspondence to the corresponding strength in the steel as given in assumption 2. So ਇਹ ਜਿਹੜੀਆਂ assumptions ਨੇ ਜਿਨ੍ਹਾਂ ਨੂੰ ਅਸੀਂ ਡਿਸਕਸ ਕਰਨਾ। ਉਸ ਤੋਂ ਬਾਅਦ stress and strain distribution of balance sections। ਇਸ ਤੋਂ ਪਹਿਲਾਂ ਅਸੀਂ types of sections ਦੀ ਗੱਲ ਕਰਾਂਗੇ। There are 3 types of sections: balance sections, under reinforced sections ਤੇ over reinforced sections। balance section ਉਹ section ਨੇ ਜਿਨ੍ਹਾਂ ਦੇ ਵਿੱਚ stresses in concrete and stresses in steel ਦੋਨੋਂ failure conditions ਤੱਕ same time ਤੇ ਜਾਂਦੀਆਂ ਨੇ। critical neutral axis ਤੇ actual neutral axis both are coincide, ਉਹਨੂੰ ਕਹਿੰਦੇ ਆ balance sections। Reinforced concrete beams section in which the stress in concrete and steel reach a permissible value at the same time. Concrete and steel theoretically fail at the same time. Practically it is difficult. Theoretically all the sections designed are balance section. The failure is primarily due to compression in practice. The ultimate failure is by crashing of concrete in compression zone only. So XU is equal to X maximum। ਇਹ ਜਿਹੜੀ ਹੈ ਕਿ ਨਿਊਟਰਲ ਐਕਸਿਸ ਜਿਹੜੀਆਂ ਨੇ ਦੋਨੋਂ ਕੋਇਨਸਾਈਡ ਕਰਨੀਆਂ ਇੱਕ ਦੂਜੇ ਦੇ ਉੱਤੇ। ਥੀਸ ਆਰ ਦਾ ਸਟੇਨਸ ਇਨ ਜਿਹੜੀਆਂ ਹੈਗੀਆਂ ਕੰਪਰੈਸ਼ਨ, ਸਟੇਨ ਇਨ ਸਟੀਲ, ਸਟ੍ਰੈਸਿਸ ਇਨ ਕੰਕਰੀਟ, ਸਟ੍ਰੈਸਿਸ ਇਨ ਟੈਂਸਾਈਲ ਜ਼ੋਨ ਔਰ ਸੇ ਇਨ ਦਾ ਸਟੀਲ। ਇਹ ਜਿਹੜੇ ਨੇ ਉਸ ਦੀਆਂ ਜਿਹੜੀਆਂ ਸਾਡੀਆਂ ਉਹਦੇ ਤੋਂ ਅਸੀਂ XU ਮੈਕਸੀਮਮ ਦੀ ਜਿਹੜੀ ਵੈਲਿਊ ਹੈ ਉਹਨੂੰ ਇੱਥੋਂ ਕੈਲਕੂਲੇਟ ਕਰ ਸਕਦੇ ਹਾਂ। ਸਿਮਿਲਰਲੀ ਮੂਵਮੈਂਟ ਆਫ ਰੈਜ਼ਿਸਟੈਂਸ ਬੈਲੈਂਸ ਸੈਕਸ਼ਨ ਦੇ ਲਈ ਉਹ 0.3 ਸੇ FCK B ਔਰ ਇੰਟੂ XU ਚਾਹੇ ਤਾਂ ਇਸ ਤਰੀਕੇ ਨਾਲ ਕੱਢ ਲਓ ਚਾਹੇ ਸਟੀਲ ਨਾਲ ਕੱਢ ਲਓ, ਦੋਨਾਂ ਦੇ ਨਾਲ ਅਸੀਂ ਕੈਲਕੂਲੇਟ ਕਰ ਸਕਦੇ ਹਾਂ। ਇਸ ਤੋਂ ਬਾਅਦ ਗ੍ਰੇਡਸ ਆਫ ਸਟੀਲ ਦੇ ਨਾਲ ਜਿਹੜੀ ਲਿਮਟਿੰਗ ਮੂਵਮੈਂਟ ਇਸ ਤਰੀਕੇ ਨਾਲ ਵੇਰੀ ਕਰਦੀ ਹੈ। ਅੰਡਰ ਰੀਇਨਫੋਰਸ ਸੈਕਸ਼ਨ, ਅੰਡਰ ਰੀਇਨਫੋਰਸਡ ਬੀਮਸ ਉਹ ਬੀਮਸ ਨੇ ਜਿਨ੍ਹਾਂ ਨੂੰ ਸਿੰਪਲੀ ਸਪੀਕਿੰਗ ਗੱਲ ਕਰੀਏ ਕਿ ਜਿਨ੍ਹਾਂ ਦੇ ਵਿੱਚ ਬੀਮ ਫੇਲ ਹੁੰਦਾ ਪਹਿਲਾਂ ਟੈਂਸ਼ਨ 'ਚ, ਨਾਟ ਔਨ ਕੰਪਰੈਸ਼ਨ ਜ਼ੋਨ। ਸੋ ਸਟੀਲ ਦੇ ਕਾਰਨ ਫੇਲ ਹੁੰਦਾ। ਇਹਦੇ ਵਿੱਚ ਕੀ ਹੁੰਦਾ ਕਿ ਜਿਹੜਾ ਸਟੀਲ ਆ ਉਹ ਜੋ ਰਿਕਮੈਂਡਡ ਸਟੀਲ ਆ ਬੈਲੈਂਸ ਸੈਕਸ਼ਨ ਲਈ ਉਸ ਤੋਂ ਘੱਟ ਪਾਇਆ ਜਾਂਦਾ। ਜਿਹੜੀ ਨਿਊਟਰਲ ਐਕਸਿਸ ਹੈ ਉਹ ਕ੍ਰਿਟੀਕਲ ਨਿਊਟਰਲ ਐਕਸਿਸ ਤੋਂ ਅਬਵ ਹੁੰਦੀ ਆ, ਕੰਕਰੀਟ ਜ਼ੋਨ ਵਾਲੇ ਪਾਸੇ ਟਰਾਂਸਫਰ ਹੋ ਜਾਂਦੀ ਹੈ। ਸੋ ਆ ਜਿਹੜੀ ਹੈਗੀ ਸਾਡਾ ਕੰਪਰੈਸ਼ਨ ਫੋਰਸ ਹੈ, ਇੱਧਰਲੇ ਪਾਸੇ ਟੈਂਸ਼ਨ ਜ਼ੋਨ ਹੈ। ਸੋ ਕ੍ਰਿਟੀਕਲ ਨਿਊਟਰਲ ਐਕਸਿਸ ਆ ਜਿਹੜੀ ਉਹ ਰੈੱਡ ਕਲਰ ਨਾਲ ਜੋ ਦਿਖਾਈ ਹੋਈ ਹੈ ਉਹ ਉੱਪਰਲੇ ਪਾਸੇ ਸ਼ਿਫਟ ਹੋ ਜਾਂਦੀ ਹੈ। ਇਸ ਤੋਂ ਬਾਅਦ ਅਸੀਂ ਓਵਰ ਰੀਇਨਫੋਰਸਡ ਸੈਕਸ਼ਨ ਦੀ ਗੱਲ ਕਰਾਂਗੇ। ਸਟੀਲ ਇਨ ਦਾ ਸੈਕਸ਼ਨ ਇਜ਼ ਮੋਰ ਦੈਨ ਦੈਟ ਆਫ ਦਾ ਰਿਕੁਆਇਰਡ। ਸੋ ਸਟੀਲ ਜ਼ਿਆਦਾ ਪਾਇਆ ਹੁੰਦਾ ਬੈਲੈਂਸ ਸੈਕਸ਼ਨ ਦੇ ਵਿੱਚ ਜਿੰਨਾ ਚਾਹੀਦਾ। ਫੇਲੀਅਰ ਇਨ ਕੰਕਰੀਟ, ਫੇਲੀਅਰ ਜਿਹੜਾ ਫਸਟ ਫੇਲੀਅਰ ਉਹ ਕੰਕਰੀਟ ਦੇ ਵਿੱਚ ਉਹਦਾ ਕਾਜ਼ਸ ਬ੍ਰਿਟਲ ਔਰ ਸਡਨ ਫੇਲੀਅਰ ਵਿਦਆਊਟ ਐਨੀ ਪ੍ਰਾਇਰ ਵਾਰਨਿੰਗ। ਸੋ ਇਹ ਲਿਮਿਟ ਸਟੇਟ ਮੈਥਡ ਦੇ ਵਿੱਚ ਓਵਰ ਰੀਇਨਫੋਰਸਡ ਬੀਮ ਨੂੰ ਅਵੋਇਡ ਕੀਤਾ ਜਾਂਦਾ ਹੈ। ਓਵਰ ਰੀਇਨਫੋਰਸਡ ਸੈਕਸ਼ਨਸ ਜਿਹੜੇ ਨੇ in simple word is the beam which fail in compression first when the amount of steel provided in the section is more. Again in technical term the actual neutral axis will now lie below the critical neutral axis। ਜੇ ਅਸੀਂ ਇਸ ਨੂੰ ਡਿਸਕਸ ਕਰੀਏ ਜਿਹੜੀ ਰੈੱਡ ਵਾਲੀ ਹੈ ਇਹ ਐਕਚੁਅਲ ਨਿਊਟਰਲ ਐਕਸਿਸ ਦਾ ਕ੍ਰਿਟੀਕਲ ਨਿਊਟਰਲ ਐਕਸਿਸ ਤੋਂ ਥੱਲੇ ਵਾਲੇ ਪਾਸੇ ਹੈ। ਫॉर ਅੰਡਰ ਰੀਇਨਫੋਰਸ ਸੈਕਸ਼ਨ, ਬੈਲੈਂਸ ਸੈਕਸ਼ਨ ਤੇ ਓਵਰ ਰੀਇਨਫੋਰਸ ਸੈਕਸ਼ਨ ਐਜ਼ ਪਰ ਕੋਰਸ ਜਿਹੜੀ ਲਿਮਟਿੰਗ ਵੈਲਿਊਜ਼ ਆਫ ਮੂਵਮੈਂਟ ਆਫ ਰੈਜ਼ਿਸਟੈਂਸ ਨੇ ਉਹ ਅਸੀਂ ਇਸ ਤਰੀਕੇ ਨਾਲ ਕੋਡ ਦੇ ਵਿੱਚ ਵੀ ਗਿਵਨ ਦਿੱਤੀਆਂ ਹੁੰਦੀਆਂ ਨੇ। ਸਟੂਡੈਂਟਸ ਤੁਹਾਨੂੰ ਨੂਮੈਰੀਕਲਸ ਨੂੰ ਸੋਲਵ ਕਰਨ ਵੇਲੇ ਜਾਂ ਦੂਜਾ ਇੱਕ ਬਹੁਤ ਹੀ ਵਧੀਆ ਗੱਲ ਹੈ ਕਿ ਕੋਡਸ ਜਿਹੜੇ ਨੇ ਪ੍ਰੋਵਾਈਡ ਕੀਤੇ ਜਾਂਦੇ ਨੇ ਡਿਊਰਿੰਗ ਐਗਜ਼ਾਮ ਵੀ, ਤੁਸੀਂ ਉਹਨਾਂ ਕੋਡਸ ਤੋਂ ਇਹਨਾਂ ਵੈਲਿਊਜ਼ ਨੂੰ ਦੇਖ ਕੇ ਉਹਨਾਂ ਨੂੰ ਡਿਜ਼ਾਈਨ ਵੀ ਕਰ ਸਕਦੇ ਹੋ। ਇਹ ਸੀਗਾ ਥਿਊਰੀ ਪਾਰਟ ਇਸ ਦਾ। ਇਸ ਤੋਂ ਅਗਲੇ ਚੈਪਟਰ ਦੇ ਵਿੱਚ ਜਿਹੜਾ ਇਸ ਦਾ ਨੈਕਸਟ ਪਾਰਟ ਆ ਉਹਦੇ ਵਿੱਚ ਅਸੀਂ ਕਿਸ ਤਰੀਕੇ ਨਾਲ ਇਹਨਾਂ ਨੂੰ ਡਿਜ਼ਾਈਨ ਕਰ ਸਕਦੇ ਹਾਂ ਜਿਹੜੇ ਨੇ ਤੇ ਕਿਸ ਤਰੀਕੇ ਨਾਲ ਐਨਾਲਿਟਿਕਲੀ ਇਹਨਾਂ ਨੂੰ ਜੇ ਸਾਨੂੰ ਬੀਮ ਦੀਆਂ ਬਾਕੀ ਚੀਜ਼ਾਂ ਦਿੱਤੀਆਂ ਨੂੰ ਤੋਂ ਅਸੀਂ ਓਵਰ ਰੀਇਨਫੋਰਸਡ, ਅੰਡਰ ਰੀਇਨਫੋਰਸ ਜਾਂ ਬੈਲੈਂਸ ਸੈਕਸ਼ਨ ਆ ਉਸ ਨੂੰ ਡਿਸਕਸ ਕਰ ਸਕਦੇ ਹਾਂ ਜਾਂ ਇਫੈਕਟਿਵ ਸਟ੍ਰੈਸਿਸ ਨੇ ਉਹਨਾਂ ਨੂੰ ਕੈਲਕੂਲੇਟ ਕਰ ਸਕਦੇ ਹਾਂ, ਉਹਨੂੰ ਡਿਸਕਸ ਕਰਾਂਗੇ। ਸੋ ਅੱਜ ਦਾ ਚੈਪਟਰ ਹੈ ਜਿਹੜਾ ਇਹਦੇ ਨਾਲ ਮੈਂ ਇਸ ਨੂੰ ਕਲੋਜ਼ ਕਰਦਾ। ਥੈਂਕਸ ਅ ਲੋਟ।
ਜੇ ਤੁਹਾਨੂੰ ਕੋਈ ਵੀ ਕੁਐਰੀਜ਼ ਨੇ guri02@gmail.com ਦੇ ਉੱਤੇ ਮੇਰੇ ਨਾਲ ਡਿਸਕਸ ਕਰ ਸਕਦੇ ਹੋ। ਥੈਂਕਸ ਅ ਲੋਟ ਸਟੂਡੈਂਟਸ, ਥੈਂਕਸ ਅ ਲੋਟ।